वाहिगुरू जी का खालसा, वाहिगुरू जी की फतेह। आप सब का साढ़े इस चैनल के उत्ते स्वागत है। उम्मीद करता आप सब चढ़ती कला विच होवोगे। सो साढ़े इस चैनल के उत्ते असी एक सीरीज़ लेके आ रहे हैं, जिस विच ताऊस दिलरुबा इन्हां साजां दे नाल होर मेल खांदे हुए साज जिवें इसराज तारसिनाई, उन्हां दे बेसिक लैसनस असी इस सीरीज़ दे विच अपलोड करिया करांगे। सो सब तो पहला तो आप सब साडे इस चैनल नूं जरूर सबसक्राइब करो, साडी वीडियो नूं जरूर शेयर करो, ताकि आउण वाली वीडियो की अपडेट तुहाडे तक पहुँचती रहे, साडी वीडियोज़ तुहाडे तक पहुँचदी रहन। सो गल करते हुण साडे इस इंस्ट्रूमेंट की। सो ये इंस्ट्रूमेंट जो तुसीं देख रहे हो, इसका नाम ताऊस है। ताऊस एक परशियन लैंग्वेज तो लिया गया वर्ड है, जिस तो भाव है मोर। जिवें तुसीं देख रहे हो इसका जो डिज़ाइन, जो फेस ते फैदर्स, जो पंख ने, बिल्कुल सानू ताऊस की झलक, सानू बिल्कुल मोर की झलक इस विचों दिख रही है। सो इस करके इसका नाम ताऊस रखा गया। यह साज श्री गुरु हरगोबिंद साहब जी महाराज ने इनवेंट किया। इस साज के नाल गुरमत संगीत का एक बहुत ही प्यारा साज जो मेल खाता है, जिसका नाम है दिलरुबा, वो साज गुरु गोबिंद सिंह जी महाराज ने इनवेंट किया। ताऊस ते दिलरुबा विच साइज, साउंड ते थोड़ा जिहा डिजाइन का डिफरेंस है। वादन पक्षों जो भी असी इस ताऊस उत्ते प्ले करांगे, जो भी लैसन असी ताऊस उत्ते करांगे, उही लैसन असी दिलरुबा जां इसराज ते तारशनाई उत्ते भी कर सकते हैं। सो हुण गल करदे हां ताऊस दे पार्ट्स दी। ताऊस नूं बेसिकली दो पार्ट्स विच वंडिया गया है। उपरवाला पार्ट जो तुसीं वेख रहे हो, इस नूं डांड कहा जाता है, जो असीं अपने इत्थे मोढे उत्ते टिकाने हाँ, और थले वाला पार्ट जो इहदा फेस है, ये जो पार्ट है इस नूं
ਤੂੰਬਾ ਕਹਿ ਦਿੰਦੇ ਹਾਂ ਜਾਂ ਸਾਊਂਡ ਬਾਕਸ ਵੀ ਕਿਹਾ ਜਾਂਦਾ ਹੈ ਕਿਉਂਕਿ ਇਸ ਵਿੱਚੋਂ ਸਾਊਂਡ ਪ੍ਰੋਡਿਊਸ ਹੁੰਦੀ ਹੈ। ਸੋ ਦਿਲਰੁਬਾ ਵਿੱਚ ਵੀ ਸੇਮ ਇਹੀ ਸਾਨੂੰ ਪਾਰਟ ਦੇਖਣ ਨੂੰ ਮਿਲਦੇ ਹਨ। ਜੋ ਇਹ ਵਾਲਾ ਪਾਰਟ ਹੈ, ਜੋ ਵਾਲੇ ਪਾਰਟਸ ਨੇ ਛੋਟੇ ਛੋਟੇ ਸਾਨੂੰ ਦਿਖ ਰਹੇ ਹਨ, ਇਹਨਾਂ ਨੂੰ ਪੜ੍ਹਦੇ ਕਿਹਾ ਜਾਂਦਾ ਹੈ। ਇਹਨਾਂ ਉੱਤੇ ਅਸੀਂ ਸਵਰ ਪਲੇ ਕਰਦੇ ਹਾਂ, ਨੋਟਸ ਪਲੇ ਕਰਦੇ ਹਾਂ। ਸੋ ਇਹ ਉੱਪਰ ਵਾਲਾ ਜੋ ਪਾਰਟ ਡਾਂਡ ਹੈ, ਜੋ ਇਸ ਨੂੰ ਸਿਤਾਰ ਦਾ ਭਾਗ ਮੰਨਿਆ ਗਿਆ ਹੈ ਕਿਉਂਕਿ ਸਿਤਾਰ ਉੱਤੇ ਵੀ ਸਾਨੂੰ ਸੇਮ ਚੀਜ਼ ਸੇਮ ਪੈਟਰਨ ਸਾਨੂੰ ਦੇਖਣ ਨੂੰ ਮਿਲਦਾ ਹੈ। ਸੋ ਕੁਝ ਵਿਦਵਾਨ ਦਿਲਰੁਬਾ ਸਾਜ਼ ਨੂੰ ਸਿਤਾਰ ਅਤੇ ਸਰੰਗੀ ਦਾ ਮੇਲ ਕਹਿੰਦੇ ਹਨ ਕਿਉਂਕਿ ਉਹਦਾ ਥੱਲੇ ਵਾਲਾ ਜੋ ਸਾਊਂਡ ਬਾਕਸ ਹੈ, ਤੂੰਬਾ ਹੈ, ਉਹ ਬਿਲਕੁਲ ਸਰੰਗੀ ਦੀ ਝਲਕ ਸਾਨੂੰ ਦਿੰਦਾ ਹੈ। ਸੋ ਉਵੇਂ ਹੀ ਕੁਝ ਵਿਦਵਾਨ ਤਾਊਸ ਨੂੰ ਸਿਤਾਰ ਅਤੇ ਇਸ ਰਾਜ ਦਾ ਮਿਸ਼ਰਣ ਕਹਿੰਦੇ ਹਨ, ਪਰ ਤਾਊਸ ਆਪਣੇ ਡਿਜ਼ਾਈਨ, ਆਪਣੀ ਸਾਊਂਡ ਕਰਕੇ ਗੁਰਮਤਿ ਸੰਗੀਤ ਅਤੇ ਇੰਡੀਅਨ ਮਿਊਜ਼ਿਕ ਦੇ ਵਿੱਚ ਇੱਕ ਵੱਖਰਾ ਸਥਾਨ ਰੱਖਦਾ ਹੈ, ਵੱਖਰੀ ਇੰਪੋਰਟੈਂਸ, ਆਪਣਾ ਵੱਖਰਾ ਇੱਕ ਪਹਿਚਾਣ ਰੱਖਦਾ ਹੈ। ਸੋ ਹੁਣ ਗੱਲ ਕਰਦੇ ਹਾਂ ਬਾਕੀ ਪਾਰਟਸ ਦੀ, ਜੋ ਤਾਊਸ ਦੇ ਪਾਰਟਸ ਨੇ। ਇਹ ਜੋ ਪਾਰਟ ਤੁਸੀਂ ਵੇਖ ਰਹੇ ਹੋ ਇੱਥੇ ਥੱਲੇ ਵੀ ਅਤੇ ਉੱਪਰ ਵੀ, ਇਸ ਨੂੰ ਕੰਘਾ ਜਾਂ ਬ੍ਰਿਜ ਕਿਹਾ ਜਾਂਦਾ ਹੈ। ਇਹਦੇ ਉੱਤੇ ਸਾਨੂੰ ਸਾਰੀਆਂ ਸਟ੍ਰਿੰਗਸ ਇੱਥੇ ਟਿਕੀਆਂ ਹੋਈਆਂ ਦਿਖ ਰਹੀਆਂ ਹਨ। ਸਾਰੀਆਂ ਸਟ੍ਰਿੰਗਸ ਜੋ ਨੇ ਉਹ ਇੱਕ ਕੰਘੇ ਉੱਤੇ ਬੈਲੈਂਸ ਕੀਤੀਆਂ ਜਾਂਦੀਆਂ ਹਨ। ਜੋ ਥੱਲੇ ਵਾਲੀ ਸਟ੍ਰਿੰਗਸ ਹੈ, ਇਹਨਾਂ ਨੂੰ ਤਰਬਾ ਕਿਹਾ ਜਾਂਦਾ ਹੈ ਜਾਂ ਸਿੰਪੈਥਿਕ ਸਟ੍ਰਿੰਗਸ ਕਿਹਾ ਜਾਂਦਾ ਹੈ ਜਾਂ ਰੈਜ਼ੋਨੈਂਸ ਸਟ੍ਰਿੰਗਸ ਵੀ ਕਹਿ ਦਿੰਦੇ ਹਨ, ਕਿਉਂਕਿ ਇਹਨਾਂ ਵਿੱਚੋਂ ਸਾਨੂੰ ਰੈਜ਼ੋਨੈਂਸ ਅਤੇ ਹਾਰਮੋਨੀ ਸੁਣਨ ਨੂੰ ਮਿਲਦੀ ਹੈ। ਸੋ ਇਹਨਾਂ ਨੂੰ ਕਿਵੇਂ ਟਿਊਨ ਕਰਨਾ ਹੈ ਅਸੀਂ ਆਉਣ ਵਾਲੀ ਵੀਡੀਓਜ਼ ਵਿੱਚ ਆਪ ਦੇ ਨਾਲ ਸ਼ੇਅਰ ਕਰਾਂਗੇ। ਹੁਣ ਗੱਲ ਕਰਦੇ ਹਾਂ ਬਾਕੀ ਪਾਰਟਸ ਦੀ। ਇਹ ਜੋ ਕੀਜ਼ ਸਾਨੂੰ ਵੇਖ ਰਹੀਆਂ ਹਨ, ਚਾਬੀਆਂ ਇਹਨਾਂ ਨੂੰ ਕਿਹਾ ਜਾਂਦਾ ਹੈ, ਇਹਦੇ ਨਾਲ ਅਸੀਂ ਸਾਰੇ ਉੱਪਰ ਵੀ ਸਾਰੀ ਸਟ੍ਰਿੰਗਸ ਨੂੰ ਟਿਊਨ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਇਸ ਪਾਰਟ ਦੀ। ਇਹ ਜੋ ਪਾਰਟ ਤੁਸੀਂ ਵੇਖ ਰਹੇ ਹੋ, ਇਹ ਤਾਊਸ ਦਾ ਜਾਂ ਕੋਈ ਵੀ ਬੋ ਇੰਸਟਰੂਮੈਂਟ ਦਾ ਬਹੁਤ ਹੀ ਇੰਪੋਰਟੈਂਟ ਪਾਰਟ ਹੈ। ਇਸ ਨੂੰ ਗੱਜ ਕਿਹਾ ਜਾਂਦਾ ਹੈ ਜਾਂ ਇੰਗਲਿਸ਼ ਦੇ ਵਿੱਚ ਅਸੀਂ ਬੋ ਕਹਿ ਦਿੰਦੇ ਹਾਂ, ਕਿਉਂਕਿ ਇਹਦੇ ਨਾਲ ਸਾਊਂਡ ਕ੍ਰੀਏਟ ਹੁੰਦਾ ਹੈ, ਇਹਦੇ ਨਾਲ ਸਾਊਂਡ ਬਣਦਾ ਹੈ। ਸੋ ਇਸ ਕਰਕੇ ਇਹ ਜੋ ਗੱਜ ਹੈ, ਇਹ ਸਾਜ਼ ਦਾ ਬਹੁਤ ਹੀ ਇੰਪੋਰਟੈਂਟ ਪਾਰਟ ਹੈ। ਸੋ ਇਸ ਸਾਜ਼ ਨੂੰ ਕਿਵੇਂ ਪਲੇ ਕਰਨਾ ਹੈ, ਇਹ ਅਸੀਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਆਪ ਦੇ ਨਾਲ ਸ਼ੇਅਰ ਕਰਾਂਗੇ। ਅੱਜ ਦਾ ਜੋ ਸਾਡਾ ਸੈਸ਼ਨ ਸੀ, ਇਹ ਇੰਟਰੋਡਕਸ਼ਨ ਵਾਸਤੇ ਸੀ। ਆਉਣ ਵਾਲੀ ਵੀਡੀਓਜ਼ ਵਿੱਚ ਅਸੀਂ ਆਪ ਜੀ ਦੇ ਨਾਲ ਜੋ ਲੈਸਨਸ, ਜੋ ਅਸੀਂ ਕਿਵੇਂ ਤਾਊਸ ਨੂੰ ਅਤੇ ਦਿਲਰੁਬਾ ਜਾਂ ਹੋਰ ਇੰਸਟਰੂਮੈਂਟਸ ਨੂੰ ਕਿਵੇਂ ਪਲੇ ਕਰਨਾ ਹੈ, ਇਹ ਅਸੀਂ ਆਉਣ ਵਾਲੀ ਵੀਡੀਓਜ਼ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਸੋ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਆਪਣੇ ਸੁਜੈਸ਼ਨਸ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪ ਜੀ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਔਰ ਇਸ ਦੇ ਨਾਲ ਨਾਲ ਤੁਸੀਂ ਸਾਡੇ ਕੋਲ ਪਰਸਨਲ ਟ੍ਰੇਨਿੰਗ ਵੀ ਲੈ ਸਕਦੇ ਹੋ। ਸਾਡੀ ਅਕੈਡਮੀਜ਼ ਮੁੰਬਈ ਵਿਖੇ ਵੱਖ ਵੱਖ ਸਥਾਨਾਂ ਉੱਤੇ ਚੱਲ ਰਹੀਆਂ ਹਨ। ਉਸ ਦੇ ਨਾਲ ਨਾਲ ਸਾਡੀ ਅਕੈਡਮੀ ਸਰੀ ਵਿਖੇ ਗੁਰਬਾਣੀ ਸੰਗੀਤ ਅਕੈਡਮੀ, ਜੋ ਕੈਨੇਡਾ ਵਿਖੇ ਸਾਡੇ ਉਸਤਾਦ ਜੀ ਭਾਈ ਬਲਜਿੰਦਰ ਸਿੰਘ ਹੁਣੀ ਰਨ ਕਰ ਰਹੇ ਹਨ, ਉੱਥੇ ਗੁਰਮਤਿ ਸੰਗੀਤ ਦੀ ਸਿਖਲਾਈ ਦੇ ਰਹੇ ਹਨ, ਉੱਥੋਂ ਵੀ ਤੁਸੀਂ ਸਿੱਖਿਆ ਪ੍ਰਾਪਤ ਕਰ ਸਕਦੇ ਹੋ। ਉਹਦੇ ਨਾਲ ਨਾਲ ਤੁਸੀਂ ਸਾਡੇ ਕੋਲ ਔਨਲਾਈਨ ਵੀ ਸਿੱਖ ਸਕਦੇ ਹੋ। ਸੋ ਕੋਂਟੈਕਟ ਡਿਟੇਲਸ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਸ਼ੇਅਰ ਕਰ ਦਾਂਗੇ, ਸੋ ਆਪ ਜੀ ਉੱਥੋਂ ਸਾਡੇ ਨਾਲ ਕੋਂਟੈਕਟ ਕਰ ਸਕਦੇ ਹੋ। ਔਰ ਸਾਡੀ ਜੋ ਵੀਡੀਓ ਹੈ ਅੱਜ ਦੀ, ਇੱਥੇ ਅਸੀਂ ਸਮਾਪਤ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।